चमार कौम जिंदाबाद। रविदास ठाकुर बनाई। पूरी दुनिया का मैं सिर्फ एक योद्धा होया है जिसने अकेले ने 1.25 लाख बंदे मारे हो, और उस योद्धा का नाम है बाबा संगत सिंह चमार। पूरे 3 पैर लड़ा था बाबा संगत सिंह चमार। 3 पैर यानी कि पूरे 9 घंटे लड़ा था 10 लाख की फौज के खिलाफ। ਚਮਕੌਰ ਦੀ ਗੜੀ ਦੇ ਵਿੱਚ ਜਿੰਨੇ ਵੀ ਸਿੰਘ ਸ਼ਹੀਦ ਹੋਏ ਨੇ ਬਹੁਤ ਬਹਾਦਰੀ ਨਾਲ ਲੜੇ ਨੇ, ਪਰ ਲੇਕਿਨ ਜਿਹੜਾ 1.25 ਲੱਖ ਸੇ ਇੱਕ ਲੜਾਉਣ ਵਾਲਾ ਬਚਨ ਆ ਨਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਸੰਗਤ ਸਿੰਘ ਪਰ ਆ ਕੇ ਪੂਰਾ ਹੋਇਆ। ਕਲਗੀ ਤੋੜਾ ਦੀ ਦਾਤ ਬਖਸ਼ਤੀ, ਆਪਣੇ ਸਥਾਨ ਤੇ ਕਾਇਮ ਬਿਠਾਤਾ। ਤਾਂ ਫਿਰ ਉਸ ਤੋਂ ਬਾਅਦ ਦੂਏ ਦਿਨ ਜਦੋਂ ਜੰਗ ਕੀਤਾ, ਉਹਨਾਂ ਨੇ 1.25 ਲੱਖ ਬੰਦੇ ਨੂੰ ਸ਼ਹੀਦ ਕਰਕੇ ਸ਼ਹਾਦਤ ਹੋਈ ਉਹਨਾਂ ਦੀ।